सारे दर्शकों नूं मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिआं नूं इस प्रोग्राम दे विच स्वागत करदे हां उम्मीद है कि तुहाडा वीकेंड वधिया रहा होएगा इंटरेस्टिंग प्रोग्राम तुहाडे लई अज लैके आया खास करके तुसीं बिजनेस दे विच इस मुल्क दे विच आपदा बिजनेस करदे हो इट विल बी वेरी इंटरेस्टिंग फॉर यू बहुत इंपॉर्टेंट जानकारी तुहाडे नाल मैं शेयर करना चाहुंदी हां इस प्रोग्राम दे विच पर उस तों पहले संडे नूं ओलंपिक्स दी समाप्ति हुई बहुत इंटरेस्टिंग जी समाप्ति सीगी जिस तरह ये ओलंपिक्स ही बहुत ही वक्रे तरीके नाल कैरी आउट किया गया कोई लाइव फैनस नहीं सीगे कोई चेयरिंग अलाउड नहीं सी उस तरह समाप्ति दे विच भी बहुत ही वक्रा जिहा माहौल सीगा बट इन एनी केस यू नो दो तीन वड्डे माइलस्टोन्स अचीव किए इंडिया दे नीरज चोपड़ा ने गोल्ड मैडल लिता एंड ऑफकोर्स यूनाइटेड स्टेट्स तुसीं सानू वेख रहे हो बहुत ये आई थिंक प्राइड दी गल है कि यूनाइटेड स्टेट्स ने ना कि सिर्फ सब तो ज़्यादा मैडल्स ओवरऑल इस ओलंपिक्स दे विच जीते बट सब तो ज़्यादा गोल्ड मैडल्स एंड ऑफकोर्स जिथे US एंड चाइना दी बहुत कंपैटिटिव हमेशा ओलंपिक्स दे विच रही है तुसीं कह लो आन बीन इस ओलंपिक्स दे विच भी अमेरिका नंबर वन ते सीगा ते चाइना नंबर टू ते जिथे मैडल्स दी गल आंदी है सो यू नो वंस अगैन वेरी इंटरेस्टिंग ओलंपिक्स इस कॉम्पिटिशन तो बाद 6 महीनों दे विच ही जो विंटर ओलंपिक्स हैं वो चाइना दे विच बेजिंग दे विच एक बारी फिर सानू वेखन नू मिलेंगे सो लेट्स सी हाउ दैट गोज बिकॉज वंस अगैन यू नो भावें वंस अगैन साडी तां उम्मीद है कि तुसी वैक्सीनेटिड हो तुहाडा परिवार फुली वैक्सीनेटिड है तुसी जो बेसिक गाइडलाइनस हैगियां उन्होंने फॉलो कर रहे हो जो ये कोविड का डेल्टा वेरियंट फैल रहा है ये करके काफ़ी चिंता पैदा हो रही है दुनिया भर के यू नो सब तो मैं कहांगी कंसर्निंग चीज़ यही हैगी कि ये जो डेल्टा वेरियंट है अगर ये इस तरह फैलता रहे उना दे विच जिना दे विच वैक्सीन नहीं लगी हुई दैट ये फिर इवॉल्व हो सकता है फिर बदल के कोई होर वेरिएंट बन सकता है जिस वेरिएंट के खिलाफ शायद ये वैक्सीन्स कम ना करन सो हले तक उस मुकाम ते असी नहीं पहुँचे बट अगर वैक्सीनेशनस दा जो रेट हैगा नहीं तेज़ी नाल वधदा खास करके दुनिया दे जो ज़्यादा गरीब एरियाज हन दैन ये चीज़ बिल्कुल हो सकती है सो लेट्स सी कि किस तरह आन वाले वड्डे इवेंट्स अफेक्ट होंदे हैं बट जिथे डेल्टा वेरिएंट की गल आती है USA दे विच सेंटर फॉर डिजीज कंट्रोल CDC ने ते बाइडन एडमिनिस्ट्रेशन ने रीसेंटली एक होर कदम चुकया जो सानू सारियां नू पिछले 1.5 साल तो वेखन नू मिल रहा है एक तरफ पब्लिक हेल्थ एक तरफ पब्लिक इंटरेस्ट खास करके बिजनेसिस दा इंटरेस्ट एक पासे स्मॉल बिजनेस ओनर्स दूजे पासे स्मॉल बिजनेस इंप्लॉईज राइट इनफैक्ट अज जो टॉपिक मैं तुहाडे नाल लैके आई हाँ वो इहो जिहा ही टॉपिक हैगा जिहदे विच बिजनेस कोविड इकोनमी स्मॉल बिजनेसिस दी गल आउंदी है खास करके एक इहो जिहा टॉपिक जो साडी कम्यूनिटी लई बहुत ही मायने रखदा है अगर तुसी यूनाइटेड स्टेट्स दे विच किसी ना किसी तरह के रेंटल प्रॉपर्टीज़ दे विच इन्वेस्टमेंट करदे हो या अगर तुसी लैंडलॉर्ड हो भावें 10 बिल्डिंग आ दे या एक रेंटल प्रॉपर्टी दे दैन जरूर तुसी इविक्शन मोरेटोरियम स्टोरी नू फॉलो कर रहे होने पिछले हफ्ते प्रेजिडेंट बाइडन ते CDC ने रल के जो इविक्शन मोरेटोरियम रेंटर्स ते हाले तक चल रहा सी जो एक्सपायर होन जा रहा सी उन्हों एक्सटेंड किया मोरेटोरियम इविक्शन मोरेटोरियम मतलब अगर कोई रेंटर्स आपका रेंट नहीं पे कर रहे वक्रे स्टेट्स वक्रे शहरां दे वक्रे कायदे कानून होंदे इस चीज़ नूं लैके बट तुसी उन्हां नूं इविक्ट कर सकदे हो डिपेंडिंग किन्ना क टाइम फ्रेम तुहाडी लोकैलिटी अलाउ करदी है कि अगर कोई रेंटर एक टाइम तो बाद रेंट नहीं पे कर रहा तुसी उन्हां नूं कढ सकदे हो लीगल कानूनी तौर पर इस चीज़ पर रोक लगाई गई सी गवर्नमेंट वालों हले तक तो ये जो रोक सी जो मोरेटोरियम सीगा इनू एक्सटेंड किया गया
अक्टूबर तक। बट इहदे विच यू नो ऑफ कोर्स लाइक एनीथिंग एल्स दो साइड्स हैगियां। ऑफ कोर्स रेंटर्स लई शहर दी सहूलत बहुत इंपॉर्टेंट हैगी, इट्स गुड दैट उन्हां नूं इह फैसिलिटी दित्ती जा रही है। बट जिथे सहूलतां हुंदियां उत्थे अब्यूज़ भी हुंदा है, उत्थे मिसमैनेजमेंट भी हुंदी है। इनफैक्ट अगर इस रेंटल क्राइसिस की अगर गल करते हैं असीं, फैडरल गवर्नमेंट ने $46 बिलियन फैडरल फंड्स सिर्फ तो सिर्फ रेंटल असिस्टेंस लई वक्रे एलोकेट किए हुए सी। दो बारी ये फैडरल फंडिंग दी गई, एक बारी दिसंबर दे विच 25 बिलियन इस पासे लवाया गया सी फैडरल गवर्नमेंट वालों, ते मार्च दे विच अडिशनल $21 बिलियन दिता गया। बट तुहानू हैरानी होएगी सुन के दैट ईवन दो $46 बिलियन सिर्फ ता सिर्फ रेंटल असिस्टेंस लई दिते गए हन, उन्हां चों सिर्फ तीन बिलियन इस वेले यूज किया है रेंटर्स ने, लैंडलॉर्ड्स ने इस कारण करके। सो इत्थे बहुत वड्डा मसला खड़ा हुंदा है कि अगर पैसा गवर्नमेंट वालों अलॉट किया गया है रेंटर्स ते लैंडलॉर्ड्स दोनों दे सहूलतां लई, ये नहीं कि अगर तुसी रेंटर हो तुसी आप दा रेंट नहीं पे कर सकते सिर्फ तुहाडी हेल्प होए, या अगर तुसी लैंडलॉर्ड हो एंड तुहानू फाइनैंशियल फंडिंग तुहानू हेल्प चाहिए है, तुहाडी सिर्फ दोनों नू हेल्प करन लई फंड्स हैगे। पर जो प्रोग्राम है जिस प्रोग्राम राही ये फंड्स लैंडलॉर्ड्स तक पहुँचने चाहिए, उस प्रोग्राम दे विच बहुत वड्डे वड्डे इशूज आ रहे हैं। इनफैक्ट जो एप्लीकेशन हैगी एंड ऑफकोर्स डिफरेंट स्टेट्स डिफरेंट शहरों के वक्रे प्रोसेस है किस तरह वो इन फंडस अगे डिस्ट्रीब्यूट कर रहे एंड कितना कितने स्टेट्स के लोकल म्यूनसिपैलिटीज दी ऑब्लीगेशन ये बन गई है, दी रिस्पोंसिबिलिटी बन गई है। तो उन्हां दे ही कंधियां ते इस फंडिंग दी मिसमैनेजमेंट दी अज गल होन जा रही है कि ये जो प्रोसेस है जिहदे राही लैंडलॉर्ड्स एंड रेंटर्स तुसी फाइनैंशियल फंडिंग लै सकते हो, हेल्प लै सकते हो, ये प्रोसेस किन्ना औखा है। आई मीन द ऑनलाइन एप्लीकेशन ये कोई इनू फिल आउट करना कोई सौखा नहीं है, यदि अवेयरनेस नहीं है, लोगों को जानकारी नहीं है कि किस तरह तुसी इस फंडिंग नू हासिल कर सकते हो। एंड सब तो वड्डी चीज़ जो एक मैसाचूसेट्स दी लैंडलॉर्ड नू फेस करनी पै रही है, एप्लीकेशन हैगी ओदे कुछ टेनेंट्स जान बूझ के एप्लीकेशन ही नहीं फिल कर रहे। एप्लीकेशन दे विच एहो जे सवाल पूछे जाते तुसी सोशल सिक्योरिटी नंबर दसो वक्री डिटेल्स, ते ओदे टेनेंट्स ने एप्लीकेशन ही नहीं पाई जान बूझ के, ते इस करके इस लैंडलॉर्ड नू आप दे पर्सनल सेविंग्स आप दे सोशल सिक्योरिटी रिटायरमेंट फंड्स तो अपने खर्चे पूरे करने पै रहे हैं। सो काफ़ी ये गंभीर सिचुएशन डिवेलप हो रही है एंड ऑफकोर्स इन सारी चीज़ों नू लैके की लॉन्ग टर्म इफेक्ट होएगा यूनाइटेड स्टेट्स की रेंटल इकोनमी दे, इन सारी चीज़ों की गल करांगे। बहुत ही इंटरेस्टिंग ते नॉलेजेबल गेस्ट साइड नाल जुड़े हैं, तुसी भी इस तरह जुड़े रहो लाइव तुहाडे नाल अज हाजिर हो, जरूर कॉल करके अपने ओपीनियंस क्वेश्चंस कॉमेंट्स इस टॉपिक ते साइड नाल शेयर करो। मिलते हैं ब्रेक तो उस पार। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਜਿੱਥੇ ਰੈਂਟਰਸ ਰਾਈਟਸ ਦੀ ਗੱਲ ਆਉਂਦੀ ਹੈ, ਜੋ ਟੈਨੈਂਟਸ ਹਨ ਉਹਨਾਂ ਦੀ ਸਹੂਲਤਾਂ ਲਈ ਕੀ ਕੁਛ ਫੈਡਰਲ ਗਵਰਨਮੈਂਟ ਕਰ ਰਹੀ ਹੈ, ਕੀ ਕੁਛ CDC ਵੱਲੋਂ ਰੈਕਮੈਂਡ ਹੋ ਰਿਹਾ ਹੈ, ਉਸ ਕਨਵਰਸੇਸ਼ਨ ਦੇ ਵਿੱਚ ਸਾਨੂੰ ਦੂਜੇ ਪਾਸੇ ਦੀ ਵੀ ਗੱਲ ਕਰਨੀ ਚਾਹੀਦੀ ਹੈ। ਲੈਂਡਲੋਰਡਸ ਰਾਈਟਸ ਜੋ ਸਮਾਲ ਮੀਡੀਅਮ ਬਿਜ਼ਨਸ ਓਨਰਸ ਹਨ ਜਿਨ੍ਹਾਂ ਦੀ ਕਰਕੇ ਇਕੋਨਮੀ ਵੀ ਚੱਲ ਰਹੀ ਹੈ ਐਂਡ ਜਿਨ੍ਹਾਂ ਦੀ ਪ੍ਰੋਪਰਟੀਜ਼ ਦੇ ਵਿੱਚ ਇਹ ਲੋਕ ਰਹਿ ਰਹੇ ਹੈ, ਉਹਨਾਂ ਦੀ ਅੱਜ ਗੱਲ ਕਰ ਰਹੇ ਹਾਂ। ਸੋ ਇਸ ਟੋਪਿਕ 'ਤੇ ਸਾਡੇ ਨਾਲ ਥੋੜ੍ਹੀ ਜਿਹੀ ਨੌਲੇਜ ਐਕਸਪਰਟੀਜ਼ ਅਤੇ ਆਪ ਦਾ ਐਕਸਪੀਰੀਅੰਸ ਸ਼ੇਅਰ ਕਰਨ ਲਈ ਸਾਨੂੰ ਜੁਆਇਨ ਕਰ ਰਹੇ ਹੈ ਇੰਡੀਅਨਐਪਲਿਸ ਤੋਂ ਬੈਨ ਸਿੰਘ ਬਸ਼ਲ ਜੀ। ਬੈਨ ਜੀ, ਤੁਹਾਡੇ ਪ੍ਰੋਗਰਾਮ ਦੇ ਵਿੱਚ ਸਵਾਗਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸ਼ਮਿਤਾ ਜੀ, इट्स सो गुड टू हैव यू। सब तो पहले मैं ये कहना चाहूँगी, लास्ट टाइम जो तुम साडे नाल जुड़े सी, देयर वर सो मेनी फोक्स हू कॉल जस्ट टू से नाइस थिंग्स अबाउट यू। लोकल कम्युनिटी वालों इंडियनैपलिस विच लोगों के विचरते हो, कम्युनिटी विच तुसी इनवॉल्व हो, ऑफकोर्स यूर प्रॉपर्टी डिवेलपर, अ लैंडलॉर्ड योर सैल्फ एंड अ बिजनेसमैन, वड्डे लैवल से तुसी ऑपरेट कर रहे हो। यू नो सो आई एम सो ग्लैड कि तुसी अज साडे नाल जुड़ के इस बहुत ही इंपॉर्टेंट मुद्दे पर थोड़ी जी
information share kar sakde ho? Because jidda saadi break de vich gal ho rahi si, it's not something a lot of people are talking about, but definitely a lot of people are feeling the pain. Khaas karke jo landlords di gal aandi hai, especially now with this extension, do hor mahine is eviction moratorium nu extend kita gaya hai. Kai landlords, khaas karke chote landlords, they're already on their last leg. Sab to pehle, Benji, I want to ask you, pichle March to laake, hun August mid aa chalya hai, landlords di, small, medium landlords, khaas karke, unna di ki sthiti rahi hai? देखो लैंडलॉर्ड्स वास्ते बहुत ही भैड़ा समा सी है। मैं मंदा के मतलब हो सकता टेनेंट्स वास्ते भी होवे ठीक है मतलब लेकिन गल ये हुई है कि लैंडलॉर्ड्स तक किसी ने भी ख्याल नहीं किया किसी भी अज तक किसी भी गवर्नमेंट एजेंसी ने ईवन गवर्नमेंट फेडरल गवर्नमेंट ने स्टेट गवर्नमेंट ने जो भी गल आई है वो गल करते रहे हैं कि हाउसिंग इज ए राइट ओके मतलब टेनेंट्स हैज राइट मतलब सीडीसी आई सीडीसी दे टुक मतलब उन्हां दी साइड लेकिन मेरा कहने का मतलब है कि जो लैंडलॉर्ड है गया यू नो 41% लैंडलॉर्ड इन द यूनाइटेड स्टेट्स ऑफ मॉम एंड पॉप सम ऑफ देम जो है ना वो इसी इनकम ते अपने बिल पे करते yep. ते उन्हां नाल की बीत रही है जिन्होंने पिछले मार्च तो हुण तक रेंट ही नहीं मिले ते लोग बहुत मुश्किल पिछों जा रहे हैं देखो उन्होंने पेमेंट्स ने उन्होंने मोर्गेज पेमेंट है इंश्योरेंस पेमेंट है प्रॉपर्टी टैक्स है प्रॉपर्टी टैक्स एक्चुअली लास्ट ईयर वेन अप वाओ ते सानू किसी पास्यों भी लैंडलॉर्ड्स नू ब्रेक नहीं मिली है wow. जिन्हें भी पीपी लोन आए या होर लोन आए किसी तरीके का सानू उहदे विच भी असिस्टेंट नहीं मिलिया है जी, जी. लेकिन हर दो महीने बाद गवर्नमेंट जिहड़ा हैगा वो एक्सटेंड कर देंदी है कि ए जी मोरेटोरियम दो महीने वास्ते होर एक्सटेंड हो हुण फिर दो महीने वास्ते एक्सटेंड कर Yeah, and is varita, I mean, you know, there is Supreme Court tak a gal discuss ho rahi hai. Judge Kavanaugh commented recently on it. Ke jo CDC valno a moratorium the extension bar bar recommend ho rahi hai, unna de recommendation karke pass ho rahi hai. That is that even legal, right? Because ek itthe bahut vadda loophole ja ban janda jo CDC di sab to recent recommendation, for example, agar मैं दसा दैट इज दैट द मोरेटोरियम शुड अप्लाई उन एरियाज दे विच ए मोरेटोरियम ए रोक एविक्शन दी रोक उथे अप्लाई होनी चाहिए है जिथे कोविड दा बहुत हाई ट्रांसमिशन है बहुत तेजी नाल कोविड हले भी फैल रहा है राइट बट जो ए मोरेटोरियम है ए ज्यादा एरियाज कवर करदा है then the funding so is loophole de vich once again as a businessman toadi ki raaye hai ki cdc jada koi funding de naal lena dena nahi distribution de naal lena dena nahi is pure scenario de vich is tarah involve hai gi mera khayal hai cdc ne apni jehdi limits hai giyan unhan nu exceed kita hai Even though main expect nahi si karda si ke justice Kavanaugh matlab he will take that side ji I mean at least he was like a conservative and Trump appointed and I was expecting something else from him and but whatever he did I don't know what he was thinking at that time but jehda bhi मतलब सीडीसी ने अपनी जिहड़ी लिमिट हैगी है क्लिक सीर कीती है हुण लास्ट टाइम इवन बाइडन ने भी कहा सी कि ही डजंट हैव द पावर कांग्रेस हैज द पावर एंड कांग्रेस इहनू पास नहीं कर सकी फिर इन्होंने हुण किवें वधाता मेरा ख्याल है जिहड़ा हुण इन्होंने दो महीने वधाया हैगा इट विल बी चैलेंज एक्चुअली इट्स ऑलरेडी चैलेंज जी ते मेरा ख्याल है इत्थे सीडीसी हारेगी
ਜਿਹੜੇ ਲੈਂਡਲੋਰਡ ਹੈਗੇ ਇਹਨਾਂ ਨੂੰ ਕੋਈ ਨਾ ਕੋਈ ਰਿਲੀਫ ਜ਼ਰੂਰ ਮਿਲੇ ਜੀ ਐਂਡ ਯੂ ਨੋ ਆਲ ਆਫ ਦਿਸ ਇਜ਼ ਹੈਪਨਿੰਗ ਤੁਸੀਂ ਕਹਿ ਰਹੇ ਸੀ ਦੈਟ ਤੁਸੀਂ ਹੁਣੇ ਇਸ ਸਟੇਟਮੈਂਟ ਤੋਂ ਪਹਿਲੇ ਕਿਹਾ ਸੀ ਦੈਟ ਟੈਨੈਂਟਸ ਰਾਈਟਸ ਬਹੁਤ ਵੱਡੇ ਲੈਵਲ 'ਤੇ ਡਿਸਕਸ ਹੋ ਰਹੇ ਉਹਨਾਂ 'ਤੇ ਬਹੁਤ ਫੋਕਸ ਰਿਹਾ ਹੈ ਯੂ ਨੋ ਮੀਡੀਆ ਦਾ ਵੀ ਫੈਡਰਲ ਗਵਰਨਮੈਂਟ ਦਾ ਵੀ ਜਿੱਥੇ ਫਾਈਨੈਂਸ਼ੀਅਲ ਅਸਿਸਟੈਂਸ ਦੀ ਗੱਲ ਆਉਂਦੀ ਹੈ ਅਤੇ ਲੈਂਡਲੋਰਡਸ ਦੀ ਸਹੂਲਤ ਲਈ ਇੰਨੀ ਡਿਸਕਸ਼ਨਸ ਨਹੀਂ ਹੋਈਆਂ ਬਟ ਯੂ ਨੋ ਵਾਂਸ ਅਗੇਨ ਵੀ ਵਰ ਡਿਸਕਸਿੰਗ ਦਿਸ $46 billion ਸਿਰਫ ਤਾਂ ਸਿਰਫ ਇਸ ਪਾਸੇ ਯੂਜ਼ ਕਰਨ ਲਈ ਅਲੋਟ ਕੀਤੇ ਗਏ ਐਂਡ ਦਿਸ ਇਜ਼ ਬੋਥ ਐਡਮਿਨਿਸਟ੍ਰੇਸ਼ਨਸ ਟਰੰਪ ਐਡਮਿਨਿਸਟ੍ਰੇਸ਼ਨ ਨੇ ਡਿਸੰਬਰ ਦੇ ਵਿੱਚ $25 billion ਸਿਰਫ ਰੈਂਟਲ ਅਸਿਸਟੈਂਸ ਲਈ ਐਲੋਕੇਟ ਕੀਤਾ ਅਤੇ ਮਾਰਚ ਦੇ ਵਿੱਚ ਬਾਈਡਨ ਐਡਮਿਨਿਸਟ੍ਰੇਸ਼ਨ ਨੇ $21.5 billion ਇੱਕ ਵਾਰੀ ਫਿਰ ਐਲੋਕੇਟ ਕੀਤਾ ਉਸ ਫੰਡਿੰਗ ਵਿੱਚੋਂ ਸਿਰਫ $3 billion ਹਾਲੇ ਤੱਕ ਯੂਜ਼ ਹੋਇਆ ਹੈ ਬਸ਼ਲ ਜੀ ਵਾਈ ਡੂ ਯੂ ਥਿੰਕ ਇਹਦਾ ਮੇਨ ਰੀਜ਼ਨ ਤੇ ਕੰਪਲੀਕੇਸ਼ਨ ਹੈ ਐਪਲੀਕੇਸ਼ਨਸ ਓਕੇ ਆਈ ਵੈਂਟ ਥਰੂ ਦੈਟ ਕੰਪਲੀਕੇਸ਼ਨ ਮਾਈਸੈਲਫ ਐਕਚੁਅਲੀ ਵਿਦ ਮਾਈ ਫਿਊ ਟੈਨੈਂਟਸ ਜਿਹੜੀ ਐਪਲੀਕੇਸ਼ਨ ਹੈਗੀ ਹੈ ਉਹ ਦੋ ਪਾਰਟ ਹੈਗੇ ਐਕਚੁਅਲੀ ਦੋ ਵੀ ਨਹੀਂ ਹੈਗੇ ਤਿੰਨ ਚਾਰ ਪਾਰਟ ਹੈਗੇ ਆ ਫਸਟ ਜਿਹੜਾ ਟੈਨੈਂਟ ਹੈਗਾ ਉਹਨੂੰ ਇਨੀਸ਼ੀਏਟ ਕਰਨੀ ਪੈਂਦੀ ਹੈ ਐਪਲੀਕੇਸ਼ਨ ਜਦੋਂ ਉਹ ਆਪਣਾ ਪਾਰਟ ਫਿਲਅਪ ਕਰ ਦਿੰਦਾ ਹੈ ਦੈਨ ਉਹ ਤੋਂ ਬਾਅਦ ਈਮੇਲ ਜਾਂਦੀ ਹੈ ਆਪਣੇ ਲੈਂਡਲੋਰਡ ਨੂੰ ਲੈਂਡਲੋਰਡ ਦੈਨ ਫਿਲਅਪ ਹਿਸ ਪਾਰਟ ਉਹ ਤੋਂ ਬਾਅਦ ਤੁਹਾਨੂੰ ਉਹਦੇ ਵਿੱਚ ਜਿਹੜੀ ਲੀਜ਼ ਐਗਰੀਮੈਂਟ ਹੈ ਉਹ ਡਾਊਨਲੋਡ ਕਰਨਾ ਪੈਂਦਾ ਹੈ ਉਹਨਾਂ ਦੀਆਂ ਆਈ ਡੀਜ਼ ਡਾਊਨਲੋਡ ਕਰਨੀਆਂ ਪੈਂਦੀਆਂ ਹੁਣ ਬਹੁਤ ਸਾਰੇ ਟੈਨੈਂਟ ਇਹੋ ਜਿਹੇ ਹੈਗੇ ਉਹਨਾਂ ਕੋਲ ਸਕੈਨਰ ਨਹੀਂ ਹੈ ਦੇ ਡੋਂਟ ਹੈਵ ਦ ਸਕੈਨਰਸ ਦੇ ਡੋਂਟ ਹੈਵ ਅ ਕੰਪਿਊਟਰਸ ਤੇ ਦੂਜੀ ਗੱਲ ਹੈ ਕਿ ਉਹ ਜਿਹੜਾ ਰੈਜ਼ੋਲੂਸ਼ਨ ਹੈ ਉਹ ਤੁਸੀਂ ਉਹਦੀ ਆਈ ਡੀ ਕਿਸੇ ਦੀ ਡਾਊਨਲੋਡ ਕਰਨ ਦੀ ਕੋਸ਼ਿਸ਼ ਕਰਦੇ ਹੋ ਨਾ ਤੇ ਉਹ ਕਹਿੰਦਾ ਹੈ ਕਿ ਇਹਦਾ ਰੈਜ਼ੋਲੂਸ਼ਨ ਠੀਕ ਨਹੀਂ ਹੈ ਸੋ ਮਤਲਬ ਛੋਟੀਆਂ ਪ੍ਰੋਬਲਮ ਸਮ ਟਾਈਮ ਇਟ ਟੇਕਸ ਅਬਾਊਟ 3 to 4 days ਟੂ ਗੈਟ ਵਨ ਐਪਲੀਕੇਸ਼ਨ ਥਰੂ ਸੋ ਵਟ ਯੂ ਡੂ ਵਿਦ ਦਿਸ ਆਈ ਥਿੰਕ ਦੈਟ ਇਜ਼ ਦ ਮੇਨ ਰੀਜ਼ਨ ਜਿਹਦੇ ਕਰਕੇ ਸਿਰਫ ਉਹ $46 billion ਦੇ ਵਿੱਚੋਂ $3 billion ਐਲੋਕੇਟ ਕੀਤਾ ਗਿਆ ਹੁੰਦਾ ਹੈ ਇਸ ਪ੍ਰੋਸੈਸ ਨੂੰ ਆਈ ਥਿੰਕ ਇਹਨਾਂ ਨੂੰ ਥੋੜਾ ਸਿੰਪਲ ਬਣਾਉਣਾ ਚਾਹੀਦਾ ਸੀਗਾ ਸਟੇਟ ਲੈਵਲ ਤੇ ਕਾਉਂਟੀ ਲੈਵਲ ਤੇ ਲੋਕਲ ਲੈਵਲ ਤੇ ਲੋਕਾਂ ਨੂੰ ਐਜੂਕੇਟ ਕਰਨਾ ਚਾਹੀਦਾ ਸੀ ਦੇ ਪਬਲਿਕ ਲਾਇਬ੍ਰੇਰੀਜ਼ ਦੇ ਵਿੱਚ ਇਹ ਸਹੂਲਤ ਪ੍ਰਦਾਨ ਕਰਨੀ ਚਾਹੀਦੀ ਸੀ ਕੁਛ ਨਾ ਕੁਛ ਕਰਨਾ ਚਾਹੀਦਾ ਸੀ ਲੇਕਿਨ ਨੋਬਡੀ ਡਿਡ ਐਨੀਥਿੰਗ ਐਂਡ ਇਟਸ ਨਾਟ ਲਾਈਕ ਦਿਸ ਇਜ਼ ਓਵਰ ਨਾਈਟ ਰਾਈਟ ਆਈ ਮੀਨ ਡਿਸੰਬਰ ਤੋਂ ਇਹ ਚੀਜ਼ ਚੱਲਦੀ ਆ ਰਹੀ ਹੈ ਮਾਰਚ ਦੇ ਵਿੱਚ ਇੱਕ ਵਾਰੀ ਫਿਰ ਫੰਡਿੰਗ ਰਿਲੀਜ਼ ਹੋਈ ਬਟ ਹਾਲੇ ਤੱਕ ਅਗਸਤ ਦੇ ਵਿੱਚ ਹਾਲੇ ਤੱਕ ਇੰਨੀ ਵੱਡੀ ਵੱਡੀ ਕੰਪਲੀਕੇਸ਼ਨਸ ਆ ਰਹੀਆਂ ਐਂਡ ਯੂ ਨੋ ਇਟਸ ਫਨੀ ਬਿਕੋਜ਼ ਪਿਛਲੇ ਸਾਲ ਜਦੋਂ ਅਨਇੰਪਲੋਇਮੈਂਟ ਦੀ ਗੱਲ ਚੱਲ ਰਹੀ ਸੀ ਰਾਈਟ ਅਨਇੰਪਲੋਇਮੈਂਟ ਬੈਨੀਫਿਟਸ ਵਨ ਆਫ ਦ ਬਿਗ ਥਿੰਗਸ ਆਈ ਕੇਮ ਅਪ ਵਾਸ ਜੋ ਅਨਇੰਪਲੋਇਮੈਂਟ ਦੀ ਟ੍ਰੈਡੀਸ਼ਨਲ ਫਾਰਮੈਟ ਹੁੰਦਾ ਐਂਡ ਇਟਸ ਡਿਫਰੈਂਟ ਫਾਰ ਐਵਰੀ ਸਟੇਟ ਬਟ ਕਾਫੀ ਸਟੇਟਾਂ ਨੇ ਜੋ ਅਨਇੰਪਲੋਇਮੈਂਟ ਦਾ ਐਪਲੀਕੇਸ਼ਨ ਹੁੰਦੀ ਹੈ ਉਹਨੂੰ ਬਹੁਤ ਸਿੰਪਲੀਫਾਈ ਕਰਤਾ ਸੀ ਤਾਂ ਕਿ ਲੋਕ ਈਜ਼ਲੀ ਉਸ ਫੰਡਿੰਗ ਨੂੰ ਉਸ ਅਨਇੰਪਲੋਇਮੈਂਟ ਨੂੰ ਐਕਸੈਸ ਕਰ ਸਕਣ ਅਤੇ ਹਲੇ ਯੂ ਨੋ ਅੱਜ ਦੀ ਡੇਟ ਦੇ ਵਿੱਚ ਇਹ ਅਨਇੰਪਲੋਇਮੈਂਟ ਦੀ ਫੰਡਿੰਗ ਤਾਂ ਬਹੁਤ ਵਧੀਆ ਤਰੀਕੇ ਨਾਲ ਡਿਸਟ੍ਰੀਬਿਊਟ ਹੋ ਰਹੀ ਹੈ ਯੂ ਨੋ ਈਵਨ ਵੀ ਟਾਕਿੰਗ ਜਦੋਂ ਵੋਟਿੰਗ ਦੀ ਵੀ ਗੱਲ ਆਈ ਸੀ ਸਿਸਟਮ ਨੂੰ ਕਿੰਨੀ ਤੇਜ਼ੀ ਨਾਲ ਚੇਂਜ ਕੀਤਾ ਗਿਆ ਸੀ ਟੂ ਅਕੋਮੋਡੇਟ ਦੀਸ ਟਾਈਮਸ ਬਟ ਵਾਈ ਨਾਟ ਦਿਸ ਆਈ ਮੀਨ ਯੂ ਨੋ ਜਸਟ ਵਾਂਸ ਅਗੇਨ ਤੁਹਾਡੇ ਖਿਆਲ 'ਚ ਇਹਦੇ ਵਿੱਚ ਓਨਸ ਫੈਡਰਲ ਸਿਸਟਮ 'ਤੇ ਆਉਂਦਾ ਹੈ ਗਵਰਨਮੈਂਟ 'ਤੇ ਆਉਂਦਾ ਹੈ ਔਰ ਇਜ਼ ਇਟ ਮੋਰ ਔਨ ਸਟੇਟਸ ਐਂਡ ਲੋਕਲ ਮਿਊਨਸਿਪੈਲਿਟੀਜ਼ ਦੇਖੋ ਐਕਚੁਅਲੀ ਬਲੇਮ ਤਾਂ ਸਾਰਿਆਂ ਨੂੰ ਜਾਂਦਾ ਦੇਖੋ ਫੈਡਰਲ ਗਵਰਨਮੈਂਟ ਜੇ ਆਪਣੀਆਂ ਵੋਟਾਂ ਵਾਸਤੇ ਇਹ ਸਾਰੇ ਕੁਛ ਨੂੰ ਇੱਕਦਮ ਐਕਸਪਰੇਟ ਕਰ ਸਕਦੀ ਹੈ ਜਾਂ ਸਟੇਟ ਲੈਵਲ 'ਤੇ ਇਹ ਸਾਰਾ ਕੁਛ ਕਰ ਸਕਦੇ ਹੈ ਆਪਣੀਆਂ ਵੋਟਾਂ ਵਾਸਤੇ ਇਹ ਸਾਰਾ ਕੁਛ ਐਕਸਪਰੇਟ ਕਰ ਸਕਦੇ ਇਹ ਮਤਲਬ ਇੱਕ ਮਿੰਟ ਦੇ ਵਿੱਚ ਲੋਕਾਂ ਨੂੰ ਪਤਾ ਲਾ ਦੇਣਗੇ ਕਿ ਇਹ ਵੋਟ ਕਿਵੇਂ ਪਾਉਣੀ ਹੈ ਤੁਸੀਂ ਹੈ ਤੈਨੂੰ ਇਹ ਕਨਵੀਨੀਅੰਸ ਦਿੰਦੇ ਇਹ ਕਰਦੇ ਮਤਲਬ ਇਹ ਵੀ ਸਭ ਕੁਛ ਕਰ ਸਕਦੇ ਸੀ ਆਈ ਥਿੰਕ ਦੇ ਜਸਟ ਡਿਡਨਟ ਡੂ ਇਟ ਬਿਕੋਜ਼ ਨੋਬਡੀ ਐਕਚੁਅਲੀ ਕੇਅਰ ਪੀਪਲ ਥਿੰਕ ਦ ਲੈਂਡਲੋਰਡ ਯੂ ਨੋ ਦ ਨੇਮ ਇਟ ਸਾਊਂਡਸ ਲਾਈਕ ਦੇ ਆਰ ਲਾਰਡ ਲਿਟ ਲੈਂਡਲੋਰਡਸ ਯੂ ਨੋ ਜੀ ਉਹ ਹੁਣ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਚੋਂ 41% ਮਾਮ ਐਂਡ ਪਾਪ ਇਹੋ ਜਿਹੇ ਲੋਕ ਨੇ ਜਿਹੜੇ ਵਿਚਾਰੇ ਰਿਲਾਈ ਕਰਦੇ ਆ ਆਪਣੇ ਬਿੱਲ ਪੇ ਕਰਨ ਵਾਸਤੇ ਉਹਨਾਂ ਨੇ ਆਪਣੇ ਬਿੱਲ ਇਹਦੇ ਵਿੱਚੋਂ ਰੈਂਟ ਦੇ ਵਿੱਚੋਂ ਹੀ ਪੇ ਕਰਨੇ ਹੁੰਦੇ ਤੇ ਉਹਨਾਂ ਨੇ ਹਾਓ ਦੇ ਆਰ ਸਰਵਾਈਵਿੰਗ ਨੋਬਡੀ ਇਜ਼ ਥਿੰਕਿੰਗ ਅਬਾਊਟ ਦੋਜ਼ ਪੀਪਲ ਇਹ
एंड यू नो इट्स आई मीन ये जो क्राइसिस डेवलप हो रही है इस वेले ये सिर्फ उन मॉम एंड पॉप लैंडलॉर्ड्स दैट मेक अप सच अ बिग चंक ऑलमोस्ट हाफ ऑफ ऑल लैंडलॉर्ड्स इन द कंट्री उन्हां दी गल नहीं हो रही इस फंडिंग एंड फंडिंग द डिस्ट्रीब्यूशन की भी गल नहीं हैगी देयर इज अ लॉन्ग टर्म इम्पैक्ट ऑन द ओवरऑल हाउसिंग एंड रेंटल इकानमी इन दिस कंट्री उहदे बारे मैं थोड़ी जी तुहाडे नाल गल करना चाहुंदी कि लॉन्ग टर्म की इंप्लीकेशन होणगी स्पेशली व्हेन इट कम्स टू रेंटल डेट राइट I have some more figures to ask you about. Ben Singh Bushal ji, kithe na jao, ek choti ji break le ruk reha. And my viewers, please, tusi call kar rahe ho, tuhadi calls jarur chukange, break to spar. Gal ho rahi hai is mulk di economy di, small businesses di, kis tarah COVID ne ek multiple fronts di crisis खड़ी करती है जिहदे विच हले तक सानू किन्ने वड्डे वड्डे चैलेंजेस दा सामना करना पै रहा है बट अज स्पेसिफिकली असी फोकस कर रहे हैं लैंडलॉर्ड्स ते टेनेंट्स दी क्राइसिस नू लैके ऑफकोर्स रीसेंटली ही CDC ते बाइडन एडमिनिस्ट्रेशन वालों जो eviction moratorium siga jo evictions te rok lai gayi si onu hor extend kita october tak but eda ki impact ho reha na ki un landlords te jinna di hand to mouth bills pay hunde hai jis tarah kuch stories todna share kar rahe si but long term impact bhi eda kis tarah is mulk di economy te housing market nu change karuga ohdi hun gal karan ja rahe hain sad nal jude han sade guest Indianapolis to Ben सिंह बशल जी बशल जी एक बार फिर प्रोग्राम दे विच तुहानू स्वागत करते हैं थैंक यू सो मच तुसी ना कि सिर्फ आपका परसनल एक्सपीरियंस बट इस मुद्दे ते कुछ इंडस्ट्री दी जानकारी शेयर करे अप्रीशिएट योर टाइम बिफोर आई टॉक टू यू अबाउट लॉन्ग टर्म स्टफ एंड सम ऑफ द नंबर्स बशल जी तुसी मैनू दस रहे सी तुसी सम ऑफ योर ओन प्रॉपर्टीज किन्ने लंबे समय तो ਤੁਹਾਨੂੰ ਰੈਂਟ ਨਹੀਂ ਆਇਆ ਔਨ ਸਮ ਆਫ ਦ ਪ੍ਰੋਪਰਟੀਜ਼ ਦੈਟ ਯੂ ਮੈਨੇਜ ਦੈਟ ਯੂ ਓਨ ਵੀ ਐਕਚੁਅਲੀ ਸੈਵਰਲ ਪ੍ਰੋਪਰਟੀਜ਼ ਰਾਈਟ ਨਾਓ ਦੈਟ ਵੀ ਹੈਵਨਟ ਰੀਸੀਵਡ ਰੈਂਟ ਸਿੰਸ ਲਾਸਟ ਮਾਰਚ ਇਟਸ ਆਲਮੋਸਟ ਲਾਈਕ 15-16 ਮਹੀਨੇ ਹੋ ਗਏ ਕਿ ਜਿਹੜਾ ਸਾਨੂੰ ਕੋਈ ਰੈਂਟ ਨਹੀਂ ਆਇਆ ਅਸੀਂ ਉਹਦੇ ਇੰਸ਼ੋਰੈਂਸ ਵੀ ਪੇ ਕਰ ਰਹੇ ਹਾਂ ਉਹਦਾ ਪ੍ਰੋਪਰਟੀ ਟੈਕਸ ਵੀ ਪੇ ਕਰ ਰਹੇ ਹਾਂ ਤੇ थैंक्स गॉड के साडे चलो दी मॉर्गेज पेमेंट नहीं सीगी प्रॉपर्टी पेड ऑफ सीगी पर आई फील सॉरी फॉर दोज लैंडलॉर्ड जिन्हां दियां वो पेमेंट्स भी ने हाउ दे आर डूइंग इट मतलब आई हैव नो आईडिया मैं एक कैपिटलिज्म दा एक मैं मतलब ब्रेक दे विच थोड़ा पढ़ रहा सी कि कैपिटलिज्म दे विच एक प्रॉपर्टी ओनरशिप दा राइट हुंदा है ਜਿਹੜਾ ਕਿ ਸਾਤੋਂ ਲੈ ਲਿਆ ਗਿਆ ਮਤਲਬ ਇੱਕ ਤਰੀਕੇ ਨਾਲ ਅਸੀਂ ਪ੍ਰਾਪਰਟੀ ਨੂੰ ਓਨ ਕਰ ਰਹੇ ਹਾਂ ਬਟ ਮਤਲਬ ਕਾਨੂੰਨੀ ਤੌਰ ਤੇ ਅਸੀਂ ਓਨ ਨਹੀਂ ਕਰ ਰਹੇ ਕਿਉਂਕਿ ਮਤਲਬ ਸਾਡਾ ਕੋਈ ਹੱਕ ਨਹੀਂ ਹੈ ਉਹਦੇ ਉੱਤੇ ਇਸ ਵੇਲੇ ਇੱਕ ਪਿਛਲੇ ਸਾਲ ਤੋਂ ਵੀ ਲੋਸਟ ਅਰ ਰਾਈਟ ਐਜ਼ ਅ ਓਨਰ ਆਫ ਦ ਪ੍ਰਾਪਰਟੀ ਬਿਕੋਜ਼ ਅਸੀਂ ਉਹਨਾਂ ਨੂੰ ਵਿਕਟ ਨਹੀਂ ਕਰ ਸਕਦੇ ਉਹਨਾਂ ਤੋਂ ਰੈਂਟ ਵੀ ਨਹੀਂ ਲੈ ਸਕਦੇ ਸੋ ਹੂ ਓਨ ਦ ਪ੍ਰਾਪਰਟੀ ਵੀ ਡੋਂਟ ਓਨ ਦ ਪ੍ਰਾਪਰਟੀ ਲੁਕਸ ਲਾਈਕ ਕੈਪੀਟਲਿਜ਼ਮ ਦਾ ਜਿਹੜਾ ਸਭ ਤੋਂ ਵੱਡਾ ਪ੍ਰੋਪਰਟੀ ਓਨਰ ਹੈਜ਼ ਅ ਰਾਈਟ ਟੂ ਓਨ ਅ ਪ੍ਰੋਪਰਟੀ ਇਨ ਦਾ ਕੈਪੀਟਲਿਜ਼ਮ ਉਹ ਤਾਂ ਖਤਮ ਹੋ ਗਿਆ ਇੱਕ ਫੰਡਾਮੈਂਟਲ ਜਿਹੜਾ ਸੀ ਇਹਨਾਂ ਨੇ ਉਹਨੂੰ ਸ਼ਰਗ ਆਫ ਕਰ ਦਿੱਤਾ ਪਾਸੇ ਕਰ ਦਿੱਤਾ ਤੇ ਇੰਚਸ ਬਾਈ ਇੰਚਸ ਆਈ ਥਿੰਕ ਵੀ ਆਰ ਹੈਡਿੰਗ ਟੂਵਰਡ ਦਾ ਸੋਸ਼ਲਿਜ਼ਮ ਆਈ ਐਮ ਸੋਰੀ ਟੂ ਸੇ ਦੈਟ ਬਟ ਮਤਲਬ ਜਦੋਂ ਅਸੀਂ ਇਸ ਮੁਲਕ 'ਚ ਆਏ ਸੀ ਇਸ ਮੁਲਕ 'ਚ ਇਸ ਕਰਕੇ ਆਏ ਸੀ ਕਿ ਅਸੀਂ ਸੋਸ਼ਲਿਜ਼ਮ ਦੇ ਵਿੱਚ ਆਈ ਵਾਸ ਬੋਰਨ ਐਂਡ ਰੇਜ਼ਡ ਇਨ ਸੋਸ਼ਲਿਜ਼ਮ ਜੀ I have seen what socialism is growing up ਜੀ you know ਕਾਰ ਬਾਇ ਕਰਨੀ ਹੈ ਨਾ ਤੇ ਉਹਦੇ ਵਾਸਤੇ ਤੁਹਾਨੂੰ ਲਾਈਨ 'ਚ ਲੱਗਣਾ ਪੈਂਦਾ ਸੀ ਸਕੂਟਰ ਬਾਇ ਕਰਨ ਵਾਸਤੇ ਤੁਹਾਨੂੰ ਲਾਈਨ 'ਚ ਲੱਗਣਾ ਪੈਂਦਾ ਸੀ ਜਦੋਂ ਤੁਹਾਡੀ ਵਾਰੀ ਆਉਂਦੀ ਸੀ ਨਾ 3-4 ਸਾਲ ਬਾਅਦ ਤੇ ਜਿਹੜੇ ਵੀ ਰੰਗ ਦੀ ਜਿਹੋ ਜਿਹੀ ਵੀ ਤੁਹਾਨੂੰ ਮਿਲੀ ਉਹੋ ਜਿਹੀ ਲੈਣੀ ਪੈਂਦੀ ਸੀ ਨਹੀਂ ਤੇ ਮੁੜ ਕੇ ਫਿਰ ਲਾਈਨ 'ਚ ਲੱਗ ਜਾਓ ਹੈ okay matlab that's kind of what socialism does to your economy te assi inch karke na thoda thoda karke ik tarike naal socialism vallon vad rahe ha te eh ik step si jide vich inna ne matlab khas karke matlab ik duniya de sab to bade capitalist country ch baithe hoye vi is cheez nu ignore karke I think ida long term effect jada hega oh
ਦੇਖਣ ਨੂੰ ਸਾਨੂੰ ਮਿਲੇਗਾ ਕਿ ਵੀ ਆਰ ਇੰਚਿੰਗ ਟੁਵਰਡ ਦ ਸੋਸ਼ਲਿਜ਼ਮ ਇਨ ਦਿਸ ਕੰਟਰੀ ਆਈ ਮੀਨ ਬਸ਼ਲ ਜੀ ਯੂ ਨੋ ਆਫ ਕੋਰਸ ਦੇਰ ਆਰ ਪੋਲੀਟੀਕਲ consequences, ramifications ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਝੇਲਣੀਆਂ ਪੈਣੀਆਂ ਵੇਖਣ ਨੂੰ ਮਿਲਣਗੀਆਂ ਲੈਟਸ ਕਮ ਬੈਕ ਟੂ ਦੀ ਇਕਾਨਮੀ ਰਾਈਟ ਬਿਕੋਜ਼ ਅੱਜ ਦੀ ਡੇਟ ਦੇ ਵਿੱਚ ਯੂ ਨੋ ਜਦੋਂ ਹਾਊਸਿੰਗ ਮਾਰਕੀਟ ਦੀ ਗੱਲ ਹੁੰਦੀ ਹੈ ਐਂਡ ਇਸ ਏਰੀਆ ਦੇ ਨਾਲ ਵੀ ਤੁਸੀਂ ਬਹੁਤ ਵਾਕਿਫ ਹੋ ਜਦੋਂ ਹਾਊਸਿੰਗ ਮਾਰਕੀਟ ਦੀ ਗੱਲ ਆਉਂਦੀ ਹੈ ਇੰਟਰਸਟ ਰੇਟਸ ਹੈਵ ਬਿਨ ਹਿਸਟੋਰਿਕਲੀ ਲੋ ਰਾਈਟ ਹਿਸਟੋਰਿਕਲੀ ਲੋ ਬਟ ਫਿਰ ਉਨ ਲੋਕਾਂ ਲਈ ਜੋ ਸੋਚਦੇ ਕਿ ਚਲੋ ਜੀ ਇੰਟਰਸਟ ਰੇਟਸ ਬਹੁਤ ਹੀ ਲੋਅ ਹੈਗੇ ਅਸੀਂ ਪ੍ਰੋਪਰਟੀਜ਼ ਲੈ ਲੈਂਦੇ ਹਾਂ ਔਰ ਮੇਬੀ ਯੋਰ ਫਸਟ ਹੋਮ ਰਾਈਟ ਤੁਸੀਂ ਆਪਦਾ ਪਹਿਲਾ ਯੂ ਨੋ ਹਾਊਸ ਲੈਣ ਲਈ ਤਿਆਰ ਹੋ ਯੂ ਵਾਂਟ ਟੂ ਡੂ ਇਟ ਯੂ ਥਿੰਕ ਯੂ ਕੈਨ ਡੂ ਇਟ ਬਟ ਇਨਵੈਂਟੋਰੀ ਨਹੀਂ ਹੈਗੀ ਦੇਰ ਇਜ਼ ਯੂ ਨੋ ਨੋ ਸਪਲਾਈ ਸੋ ਇਹ ਤਾਂ ਹਾਊਸਿੰਗ ਮਾਰਕੀਟ ਦੇ ਵਿੱਚ ਸਾਨੂੰ ਵੇਖਣ ਨੂੰ ਮਿਲ ਰਿਹਾ ਇਹ ਜੋ ਰੈਂਟਲ ਕ੍ਰਾਈਸਿਸ ਹੈਗੀ ਯੂ ਨੋ ਦ ਨੰਬਰਸ ਆਰ ਸਮਥਿੰਗ ਲਾਈਕ 11 ਮਿਲੀਅਨ ਅਡਲਟਸ ਆਰ ਬਿਹਾਈਂਡ ਆਨ ਰੈਂਟਲ ਪੇਮੈਂਟਸ ਇਹ ਰੈਂਟਲ ਕ੍ਰਾਈਸਿਸ ਹਾਊਸਿੰਗ ਮਾਰਕੀਟ ਨੂੰ ਕਿਸ ਤਰ੍ਹਾਂ ਅਫੈਕਟ ਕਰ ਸਕਦੀ ਆਉਣ ਵਾਲੇ ਸਮੇਂ ਦੇ ਵਿੱਚ ਇਟਸ ਆਲਰੇਡੀ ਅਫੈਕਟਿੰਗ ਐਕਚੁਅਲੀ ਇਹਦਾ ਆਲਰੇਡੀ ਇਫੈਕਟ ਪੈ ਚੁੱਕਿਆ ਹੈਗਾ ਤੁਸੀਂ ਦੇਖਿਆ ਰੈਂਟ ਜਿਹੜੀ ਰੈਂਟ ਖਾਸ ਕਰਕੇ ਮੈਂ ਮਤਲਬ ਦੇਖ ਰਿਹਾ ਸਰਾਊਂਡਿੰਗ ਏਰੀਆ ਦੇ ਵਿੱਚ ਸਾਡੇ ਇੰਡੀਅਨਐਪਲਿਸ ਦੇ ਵਿੱਚ ਰੈਂਟ ਜਿਹੜੇ ਹੈਗੇ ਆ ਬਹੁਤ ਵਧ ਗਏ ਹੈਗੇ ਹੈ ਉਹਦਾ ਮੇਨ ਰੀਜ਼ਨ ਕੀ ਹੈਗਾ ਹੈ ਕਿ ਲੋਟ ਆਫ ਲੈਂਡਲੋਰਡ ਜਿਹੜੇ ਹੈਗੇ ਆ ਨਾ ਉਹ ਆਪਣੀ ਪ੍ਰੋਪਰਟੀ ਕਹਿੰਦੇ ਖਾਲੀ ਪੇ ਰਹਿਣ ਦਿਓ ਕਿਉਂ ਰੈਂਟ ਕਰਨੀ ਹੈ ਜੇ ਰੈਂਟ ਤੇ ਮਿਲਣੇ ਨਹੀਂ ਵਾਈ ਵੇਸਟ ਤੇ ਜਿਹੜੀ ਕੋਈ ਖਾਲੀ ਹੋ ਜਾਂਦੀ ਹੈ ਪ੍ਰੋਪਰਟੀ ਉਹ ਰੱਖ ਕੇ ਬੈਠੇ ਹੋਏ ਆ ਉਹਦੇ ਨਾਲ ਇਨਵੈਂਟਰੀ ਘਟੀ ਹੈ ਉਹ ਇਨਵੈਂਟਰੀ ਘਟਣ ਦੇ ਨਾਲ ਕੀ ਹੋਇਆ ਕਿ ਰੈਂਟ ਪ੍ਰਾਈਸਿਸ ਐਕਚੁਅਲੀ ਬਹੁਤ ਅਪ ਚਲੇ ਗਏ ਆ ਤੇ ਮਤਲਬ ਸੇਮ ਟਾਈਮ ਤੇ ਕੋਵਿਡ ਕਰਕੇ ਜਿਹੜੀ ਸਪਲਾਈ ਆਪਣੇ ਮਟੀਰੀਅਲ ਦੀ ਸਪਲਾਈ ਘਟਣ ਨਾਲ ਤੇ ਉਹ ਪਿੱਛੋਂ ਜਿਹੜਾ ਮਟੀਰੀਅਲ ਜਿਵੇਂ ਕੈਨੇਡਾ ਬੰਦ ਸੀਗਾ ਆਪਣੇ ਦੂਜੇ ਉਹ ਲੰਬਰ ਜਿਹੜਾ ਹੈਗਾ ਉਹ ਪਿੱਛੋਂ ਨਹੀਂ ਸੀ ਆ ਰਿਹਾ ਉਹਦੇ ਕਰਕੇ ਤੇ ਉਹ ਬਾਕੀ ਪਰਮਿਟ ਨਹੀਂ ਇਸ਼ੂ ਹੋ ਰਹੇ ਟਾਈਮ ਸਿਰ ਕਿਉਂਕਿ ਸਾਰੇ ਆਫਿਸਿਸ ਬੰਦ ਸੀਗੇ ਅਜੇ ਤੱਕ ਵੀ ਮਤਲਬ ਦੇਖਿਆ ਜਾਵੇ ਕੋਈ ਵੀ ਚੀਜ਼ ਬਿਲਕੁਲ ਨੋਰਮਲ ਨਹੀਂ ਹੋਈ ਹੈਗੀ ਤੇ ਉਹਦੇ ਨਾਲ ਕੀ ਹੋਇਆ ਕਿ ਜਿਹੜੀ ਸਪਲਾਈ ਹੈਗੀ ਹੈ ਉਹ ਘਰਾਂ ਦੀ ਜਿਹੜੀ ਪ੍ਰੋਡਕਸ਼ਨ ਹੈਗੀ ਉਹ ਬਹੁਤ ਘੱਟ ਗਈ ਹੈਗੀ ਹੈ ਲੇਕਿਨ ਡਿਮਾਂਡ ਉੱਥੇ ਹੀ ਹੈ ਤੇ ਉਹਦੇ ਨਾਲ ਪ੍ਰਾਈਸਿਸ ਜਿਹੜੀਆਂ ਹੈਗੀਆਂ ਸ਼ੂਟ ਅਪ ਹੋ ਗਈਆਂ ਮਤਲਬ ਰੀਅਲ ਸਟੇਟ ਮਾਰਕੀਟ ਪਿਛਲੇ ਤੁਸੀਂ ਦੇਖ ਹੀ ਰਹੇ ਹੋ ਸਾਡੇ ਇੱਧਰ ਮਿਡ ਵੈਸਟ ਦੇ ਵਿੱਚ ਤੇ ਮਤਲਬ ਟੋਟਲੀ ਐਕਸਪਲੋਰਡ ਹੋ ਗਈ ਹੈ ਮਤਲਬ ਦੂਜੀ ਗੱਲ ਹੈ ਕਿ ਟੈਨੈਂਟਸ ਜਿਹੜੇ ਹੈਗੇ ਆ ਉਹਨਾਂ ਨੂੰ ਵੇਟ ਕਰਨੀ ਪੈ ਰਹੀ ਹੈ ਈਵਨ ਅਪਾਰਟਮੈਂਟਸ ਰੈਂਟ ਕਰਨ ਵਾਸਤੇ ਦੇਅਰ ਇਜ਼ ਅ ਵੇਟਿੰਗ ਪੀਰੀਅਡ ਫਾਰ 6 ਮੰਥਸ ਯਾ ਇਨ ਇੰਡੀਅਨਐਪਲਿਸ ਯਾ ਤੇ ਇਹ ਜਿਹੜਾ ਕਿਤੇ ਨਹੀਂ ਚੱਲਿਆ ਮਤਲਬ ਇਹ ਜਿਹੜਾ ਰਹਿਣ ਵਾਲਾ ਹੈ ਮਤਲਬ ਇਹਦਾ ਜਿਹੜਾ ਇਫੈਕਟ ਹੈ ਜਦੋਂ ਤੱਕ ਗਵਰਨਮੈਂਟ ਇਹਦੇ ਬਾਰੇ ਕੁਛ ਠੋਸ ਕਦਮ ਨਹੀਂ ਚੁੱਕਦੀ ਹੈ ਇਹ ਕਿਤੇ ਨਹੀਂ ਜਾਣ ਵਾਲੀ ਇਹ ਸਾਰੀ ਪ੍ਰੋਬਲਮ ਜਿਹੜੀ ਹੈਗੀ ਹੈ ਰਹਿਣੀ ਹੈ ਤੇ ਇਹਦੇ ਨਾਲ ਐਕਚੁਅਲੀ ਹੋਮਲੈਸਨੈਸ ਵਧੇਗੀ ਵਾਓ ਜਿਹੜੀ ਜਿਹੜੇ ਜਿਹੜੇ ਟੈਨੈਂਟਸ ਹੈਗੇ ਆ ਉਹਨਾਂ ਵਾਸਤੇ ਘਰ ਲੱਭਣੇ ਅੱਗੇ ਅੱਗੇ ਮੁਸ਼ਕਲ ਹੋ ਰਹੇ ਹੈ ਹੋਣਗੇ ਅਫੋਰਡੇਬਲ ਹਾਊਸਿੰਗ ਰਾਈਟ ਅਫੋਰਡੇਬਲ ਹਾਊਸਿੰਗ ਦੀ ਤਾਂ ਗੱਲ ਹੀ ਛੱਡ ਦੋ ਹੁਣ ਅੱਗੇ ਅੱਗੇ ਨਾ ਮਤਲਬ ਅਫੋਰਡੇਬਲ ਹਾਊਸਿੰਗ ਤੇ ਮਤਲਬ ਮੈਂ ਤੁਹਾਨੂੰ ਕਹਾਂਗਾ ਕਿ ਮਤਲਬ ਇਟਸ ਟੋਟਲੀ ਗੈਟਿੰਗ ਆਊਟ ਆਫ ਰੀਚ ਲਾਟ ਆਫ ਪੀਪਲ ਜੀ ਬਸ਼ਲ ਜੀ ਯੂ ਨੋ ਇਹ ਤਾਂ ਚਲੋ ਜੋ ਸਿਟੀਜ਼ਨਸ ਹਨ ਜੋ ਜਨਤਾ ਹੈਗੀ ਉਹਨਾਂ ਦੀ ਡੇ ਟੂ ਡੇ ਲਾਈਵਸ ਕਿਸ ਤਰ੍ਹਾਂ ਇੰਪੈਕਟ ਹੋ ਰਹੀਆਂ ਕਿਸ ਤਰ੍ਹਾਂ ਇੰਪੈਕਟ ਹੋਣਗੀਆਂ ਬਟ ਓਵਰਆਲ ਦਿਸ ਡੈਟ ਰਾਈਟ ਭਾਵੇਂ ਇਸ ਡੈਟ ਨੂੰ ਰਿਲੀਵ ਕਰਨ ਲਈ ਇਸ ਵੇਲੇ 46 ਬਿਲੀਅਨ ਰੱਖਿਆ ਗਿਆ ਸੀ 43 ਬਿਲੀਅਨ ਹਲੇ ਵੀ ਪਿਆ ਹੋਇਆ ਹੈ ਇਹ ਖਾਸ ਕਰਕੇ ਸਿਰਫ ਇਸ ਡੈਟ ਨੂੰ ਅਲੀਵੀਏਟ ਕਰਨ ਲਈ ਯੂ ਨੋ ਇਹਦਾ ਲੋਂਗ ਟਰਮ ਇੰਪੈਕਟ ਇਸ ਰੈਂਟਲ ਡੈਟ ਦਾ ਇਸ ਮੁਲਕ ਦੀ ਇਕੋਨਮੀ ਦੇ ਅਗਲੇ 5 ਜਾਂ 10 ਸਾਲਾਂ ਦੇ ਵਿੱਚ ਕੀ ਸਾਨੂੰ ਐਕਸਪੈਕਟ ਕਰਨਾ ਚਾਹੀਦਾ ਆਈ ਮੀਨ ਦੇਰ ਇਜ਼ ਅ ਲੋਟ ਆਫ ਥਿੰਗਸ ਜਿਨ੍ਹਾਂ ਨੇ ਇਸ ਮੁਲਕ ਦੀ ਇਕੋਨਮੀ ਨੂੰ ਬਿਲਕੁਲ ਹਲਾਤਾ ਹੈ ਇਰਿਵਰਸਿਬਲੀ ਚੇਂਜ ਕਰਤਾ ਹੈ ਬਟ ਹਾਊ ਡਜ਼ ਦ ਰੈਂਟਲ ਡੈਟ ਫੈਕਟਰ ਇਨ ਟੂ ਦੈਟ ਵੈਲ ਦੇਖੋ ਇਹਦੇ ਮਤਲਬ ਸਿਰਫ ਜੇ ਤੁਸੀਂ ਕਹੋ ਕਿ ਸਿਰਫ ਇਕੋਨਮੀ ਦੇ ਉੱਤੇ ਇਫੈਕਟ ਤੇ ਪੈਣਾ ਇਹਦਾ ਇਕੋਨਮੀ ਦੇ ਉੱਤੇ ਇਫੈਕਟ ਪੈਣ ਦੇ ਕਈ ਰੀਜ਼ਨ ਹੈਗੇ ਆ ਮੈਂ ਤੁਹਾਨੂੰ ਉਹ 'ਚ ਇੱਕ ਰੀਜ਼ਨ ਇਹ ਦੱਸਦਾ ਕਿ ਜਿਵੇਂ ਹੁਣ ਜਿਹੜੇ ਟੈਨੈਂਟਸ ਹੈਗੇ ਆ ਜਿਹੜੇ ਹੁਣ ਇਸ ਵੇਲੇ ਜਿਨ੍ਹਾਂ ਨੇ ਇੱਕ ਇੱਕ ਸਾਲ ਤੋਂ ਰੈਂਟ ਨਹੀਂ ਪੇ ਕੀਤਾ ਤੇ
ਹੋਣਾ ਕੀ ਹੈ ਕਿ ਐਂਡ ਅਕਟੂਬਰ ਦੇ ਵਿੱਚ ਲੈਟਸ ਸੇ ਕਿ ਮੋਰੀਟੋਰੀਅਮ ਐਂਡ ਹੋ ਜਾਂਦਾ ਹੈ ਐਂਡ ਉਹ ਉਹਨਾਂ ਨੂੰ ਅਸਿਸਟੈਂਟ ਨਹੀਂ ਮਿਲਦਾ ਤੇ ਉਹ ਜਿਹੜਾ ਮਤਲਬ ਲੈਂਡਲੋਰਡਸ ਨੇ ਉਹਨਾਂ ਦੇ ਖਿਲਾਫ ਜੱਜਮੈਂਟ ਲੈਣੀ ਹੈ, ਜੱਜਮੈਂਟ ਲੈ ਕੇ ਬੈਠੇ ਰਹਾਂਗੇ। ਮਤਲਬ ਮੋਸਟਲੀ ਕੀ ਹੋਣਾ ਹੈ ਕਿ ਉਹ ਜੱਜਮੈਂਟਸ ਐਜ਼ ਲੌਂਗ ਐਜ਼ ਦੋ ਜੱਜਮੈਂਟਸ ਆਰ ਦੇਅਰ ਇਹ ਜਿਹੜੇ ਟੈਨੈਂਟਸ ਹੈਗੇ ਆ ਦੇ ਵੁਡਨਟ ਬੀ ਏਬਲ ਟੂ ਬਾਏ ਅ ਹਾਊਸ। ਓ ਵਾਓ, ਓਕੇ। ਤੇ ਉਹ ਹੋ ਸਕਦਾ ਹੈ ਉਹ ਤੋਂ ਬਾਅਦ ਇਹ ਜਿਹੜਾ ਅਸਿਸਟੈਂਟ ਹੈ ਇਹ ਵੀ ਖਤਮ ਹੋ ਜਾਏ, ਅਸਿਸਟੈਂਟ ਵੀ ਨਹੀਂ ਮਿਲਣਾ। ਤੇ ਉਹ ਮਤਲਬ ਆਉਣ ਵਾਲੇ 7-8 ਸਾਲ ਉਹ ਘਰ ਨਹੀਂ ਬਾਏ ਕਰ ਸਕਣਗੇ ਜੀ, ਦੇ ਸਟਿਲ ਬੀ ਰੈਂਟਿੰਗ। ਤੇ ਇੱਕ ਤੇ ਇਹਦਾ ਇਫੈਕਟ ਇਹ ਪਏਗਾ ਤੇ ਦੂਜਾ ਹੈਗਾ ਹੈ ਕਿ ਮਤਲਬ ਲੌਂਗ ਟਰਮ ਇਫ ਯੂ ਰੀਅਲੀ ਲੁੱਕ ਐਟ ਇਟ ਮਤਲਬ ਇਹਦੇ ਨਾਲ ਮਾਰਕੀਟ ਦੇ ਵਿੱਚ ਸ਼ੋਰਟੇਜ ਆਏਗੀ ਅਫੋਰਡੇਬਲ ਹਾਊਸਿੰਗ ਦੀ, ਤੇ ਤਾਂ ਹੁਣੇ ਆਲਰੇਡੀ ਆ ਚੁੱਕੀ ਹੈ, ਹੋਰ ਆਏਗੀ। ਤੇ ਦਿਸ ਵਿਲ ਡਿਸਕਰੇਜ ਪੀਪਲ ਫਰੋਮ ਬਿਕਮਿੰਗ ਲੈਂਡਲੋਰਡ ਇਨ ਫਿਊਚਰ। ਤੇ ਅਫੋਰਡੇਬਿਲਟੀ ਖਤਮ ਹੋ ਜਾਏਗੀ। ਮੇਰਾ ਖਿਆਲ ਹੈ ਕਿ ਇਹਦੇ ਜਿਹੜੇ ਲੌਂਗ ਟਰਮ ਜਿੰਨੇ ਵੀ ਇਫੈਕਟ ਹੈਗੇ ਸਾਰੇ ਨੈਗੇਟਿਵ ਹੈਗੇ ਆ। ਮੈਂ ਮਤਲਬ ਮੋਸਟਲੀ ਮੈਂ ਪੋਜ਼ਿਟਿਵ ਸੋਚਦਾ ਹੁੰਦਾ ਹਰ ਇੱਕ ਚੀਜ਼ ਬਾਰੇ, ਕੋਸ਼ਿਸ਼ ਕਰਦਾ ਹੁੰਦਾ, ਲੇਕਿਨ ਆਈ ਡੋਂਟ ਸੀ ਐਨੀਥਿੰਗ ਪੋਜ਼ਿਟਿਵ ਇਨ ਦਿਸ। ਜੀ ਜੀ ਬਸ਼ਲ ਜੀ, ਕੁਝ ਕਾਲਰਸ ਕਾਫੀ ਦੇਰ ਤੋਂ ਵੇਟ ਕਰ ਰਹੇ ਗੱਲ ਕਰਨ ਲਈ। ਬਿਫੋਰ ਵੀ ਲੈਟ ਯੂ ਗੋ, ਉਹਨਾਂ ਦੀ ਕੁਝ ਕਾਲਸ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਗਦਰ ਬਾਬਿਆਂ ਦੇ ਨਾਲ ਵੀ ਕੋਈ ਇੰਟਰਵਿਊ ਤੁਹਾਡੀ ਆਈ ਸੀ ਉਹਨਾਂ ਦੇ ਨਾਲ, ਤੇ ਇਹੋ ਜਿਹੇ ਸਕਾਲਰ ਦੇ ਨਾਲ ਦੁਆਰਾ ਪ੍ਰੋਗਰਾਮ ਲੈ ਕੇ ਆਏ, ਪਰ ਬਹੁਤ ਅੱਛੇ ਸੀ ਉਹਨਾਂ ਦੇ ਵਿਚਾਰ ਸੁਣ ਕੇ, ਬੜਾ ਮਜ਼ਾ ਆਇਆ। ਥੈਂਕ ਯੂ ਸੋ ਮਚ। ਤੇ ਅੱਜ ਦਾ ਜਿਹੜਾ ਟੌਪਿਕ ਹੈ ਬਹੁਤ ਸੀਰੀਅਸ ਔਰ ਟੌਪਿਕ ਤੁਸੀਂ ਲਿਆ ਔਰ ਬੜਾ ਇੰਪੋਰਟੈਂਟ ਟੌਪਿਕ ਹੈਗਾ। ਇਸ ਦੇ ਨਾਲ ਜੁੜਦਾ ਜੁੜਦਾ ਇਹ ਵੀ ਹੈਗਾ ਜੀ, ਜਿਹੜੇ ਆਪਣੇ ਜ਼ਿਆਦਾ ਆਪਣੇ ਮੈਜੋਰਿਟੀ ਆਪਣੀ ਕਮਿਊਨਿਟੀ ਹੈ ਉਹ ਸਭ ਤੋਂ ਜ਼ਿਆਦਾ ਇਫੈਕਟ ਹੋ ਰਹੀ ਹੈ ਇਹਦੇ ਵਿੱਚ। ਹੁਣ ਟਰਾਂਸਪੋਰਟ ਦਾ ਲੈ ਲਓ ਉੱਥੇ ਉਹਨਾਂ ਨੂੰ, ਕਿਉਂਕਿ ਇੱਕ ਇਸ ਗਵਰਨਮੈਂਟ ਇਹ ਵੀ ਕੀਤਾ ਕਿ ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਇੰਨੀ ਦੇ ਦਿੱਤੀ, ਹਰ ਵਾਰੀ ਭੇਜੀ ਜਾ ਰਹੇ ਪੈਸੇ ਔਰ ਅਨਇੰਪਲਾਇਮੈਂਟ ਦੇਈ ਜਾ ਰਹੇ, ਉਹ ਲੋਕੀ ਕੰਮ ਕਰਕੇ ਰਾਜੀ ਨਹੀਂ। ਉਹ ਕਹਿੰਦੇ ਸਾਨੂੰ ਪੈਸੇ ਮਿਲ ਰਹੇ ਆ, ਅਨਇੰਪਲਾਇਮੈਂਟ ਦੇ ਘਰੇ ਬਹਿ ਕੇ ਖਾਓ, ਤੇ ਕਿੰਨੀ ਸ਼ਾਰਟੇਜ ਹੋ ਰਹੀ ਹੈ ਡਰਾਈਵਰਾਂ ਦੀ, ਜਿਹੜੇ ਆਪਣੇ ਟਰਾਂਸਪੋਰਟਰ ਹੈਗੇ ਉਹ ਵਿਹਲੇ ਬੈਠੇ ਹੈ, ਇੰਸ਼ੋਰੈਂਸ ਪੇ ਕਰੇ ਔਰ ਮੈਡੈਲੀਨ ਇੱਥੇ ਟੈਕਸੀ ਜਿਹੜੀ ਨਿਊਯਾਰਕ ਦੇ ਵਿੱਚ ਜਿੰਨਾ ਇਫੈਕਟ ਉਹਦਾ ਹੋ ਰਿਹਾ ਸਭ ਤੋਂ ਜ਼ਿਆਦਾ। ਔਰ ਇੱਕ ਚੀਜ਼ ਮੈਂ ਗੱਲ ਕਰਾਂਗਾ, ਇੱਥੇ ਨਿਊਯਾਰਕ ਦੇ ਵਿੱਚ ਟੈਨੈਂਟਸ ਦੇ ਕੋਲ ਪਹਿਲਾਂ ਹੀ ਰਾਈਟਸ ਇੰਨੇ ਹੈਗੇ ਸੀ, ਇਹ ਕੋਵਿਡ ਤੋਂ ਪਹਿਲਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੰਨੇ ਉਹਨਾਂ ਦੇ ਰਾਈਟਸ ਸੀ ਕਿ ਲੈਂਡਲੋਰਡ ਤੋਂ ਜ਼ਿਆਦਾ ਉਹਨਾਂ ਦੇ ਰਾਈਟਸ ਸੀ। ਹੁਣ ਕੋਵਿਡ ਦੇ ਕਰਕੇ ਜਿਹਨਾਂ ਦੇ ਇੱਕ ਜਾਂ ਦੋ ਪ੍ਰਾਪਰਟੀ ਆਪਣੇ ਮੈਜੋਰਟੀ ਸਾਡੇ ਜਿਹੜੇ ਆਪਣੇ ਕਮਿਊਨਿਟੀ ਦੇ, ਉਹਨਾਂ ਨੇ ਇੱਕ ਦੋ ਤਿੰਨ ਪ੍ਰਾਪਰਟੀਆਂ ਇਹੋ ਜਿਹੀਆਂ ਬਣਾਈਆਂ ਹੋਈਆਂ ਜਿਹੜੀਆਂ ਰੈਂਟਲ ਤੇ ਦਿੱਤੀਆਂ ਹੈ ਜੀ, ਤੇ ਉਹਨਾਂ ਵਾਸਤੇ ਇੱਕ ਕਿਸਮ ਦੀ ਬਹੁਤ ਮੁਸ਼ਕਲ ਹੈ। ਕਈਆਂ ਨੇ ਤਾਂ ਰੀਫਾਈਨੈਂਸਿਸ ਕਰਾਏ ਹੈ, ਉਹਨਾਂ ਨੂੰ ਮੋਰਟਗੇਜ ਪੇ ਕਰਨੀ ਬੜੀ ਮੁਸ਼ਕਲ ਹੈਗੀ ਹੈ। ਇਹ ਮੈਨੂੰ ਜ਼ਿਆਦਾ ਲੱਗਦਾ ਹੈ ਕਿ ਇਹ ਜ਼ਿਆਦਾ ਕੇਸਿਸ ਸਾਰੇ ਬੈਂਕਰਪਸੀ ਦੇ ਵਿੱਚ ਜਾਣਗੇ ਕਾਫੀ, ਕਿਉਂਕਿ ਜਿਸ ਤਰੀਕੇ ਨਾਲ ਇਹ ਚੱਲ ਰਿਹਾ, ਇਹਨਾਂ ਨੇ ਬਾਦਸ਼ਾਹ ਸਾਹਿਬ ਨੇ ਬਿਲਕੁਲ ਠੀਕ ਕੀਤਾ, ਇਹਨਾਂ ਦੀ ਜਿਹੜੀ ਸਟਾਈਲ ਜਿਹੜਾ ਹੈਗਾ ਜਿਸ ਤਰ੍ਹਾਂ ਚੱਲ ਰਹੇ ਸੋਸ਼ਲਿਜ਼ਮ ਵੱਲ ਜਾ ਰਹੇ, ਔਰ ਇਹਨਾਂ ਨੂੰ ਲੌਂਗ ਰਨ ਚੋਂ ਡੈਮੋਕਰੇਟਸ ਨੂੰ ਬੜਾ ਇਫੈਕਟ ਹੋਣਾ ਹੈ। ਸੈਨੇਟ ਦੇ ਵਿੱਚ ਜਿਹੜੀ ਮੈਜੋਰਟੀ ਹੈ 2022 ਦੇ ਵਿੱਚ ਇਲੈਕਸ਼ਨ ਆ ਰਹੀਆਂ, ਇਹਦੇ ਵਿੱਚ ਬੜਾ ਇਫੈਕਟ ਪਏਗਾ। ਦੂਸਰੀ ਰਿਪਬਲਿਕ ਪਾਰਟੀ ਹੈ ਇਹਦਾ ਬੈਨੀਫਿਟ ਲਏਗੀ, ਔਰ ਜਾਂ ਉਹਨਾਂ ਨੂੰ ਆਪਣਾ ਕੀ ਕਹਿੰਦੇ ਆ ਡੈਮੋਕਰੇਟਸ ਨੇ ਹੈਗਾ ਕਿ ਸਾਨੂੰ ਕੋਈ ਫਿਕਰ ਨਹੀਂ ਪੈਂਦਾ, ਜਿਹੜੇ ਲੈਂਡ ਵੱਡੇ ਲੋਕ ਹੈਗੇ ਉਹਨਾਂ ਦੀ ਵੋਟਾਂ ਨਹੀਂ ਚਾਹੀਦੀਆਂ, ਗਰੀਬਾਂ ਦੀਆਂ ਚਾਹੀਦੀਆਂ। ਬਸ਼ਲ ਜੀ, ਬਿਫੋਰ ਵੀ ਲੈਟ ਯੂ ਗੋ, ਉਨ ਲੈਂਡਲੋਰਡਸ ਲਈ ਜੋ ਤੁਹਾਨੂੰ ਸੁਣ ਰਹੇ ਸਮਾਲ ਮੀਡੀਅਮ ਜਾਂ ਵੱਡੇ ਲੈਵਲ 'ਤੇ, ਉਹਨਾਂ ਨੂੰ ਤੁਸੀਂ ਕੀ ਮਤਲਬ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਇਸ ਟੌਪਿਕ 'ਤੇ? ਇਸ ਮੈਂ ਮਤਲਬ ਇਹੀ ਕਹਾਂਗਾ ਕਿ ਦੇਖੋ, ਮਤਲਬ ਹੁਣ ਜਿਹੜਾ ਮਾੜਾ ਟਾਈਮ ਐਕਚੁਲੀ ਜਾ ਚੁੱਕਿਆ, ਦ ਗੁੱਡ ਟਾਈਮ ਇਜ਼ ਕਮਿੰਗ ਅਪ, ਮਤਲਬ ਇਹਦੇ 'ਚੋਂ ਛੱਡ ਕੇ ਨਾ ਭੱਜੋ, ਮਤਲਬ ਕੀਪ ਅਪ। ਹੁਣ ਤੱਕ ਅਸੀਂ ਜੇ ਸਰਵਾਈਵ ਕਰ ਗਏ ਹਾਂ, ਆਈ ਥਿੰਕ ਜਿਹੜਾ ਫਿਊਚਰ ਹੈਗਾ
ਉਹ ਸਾਡੇ ਵਾਸਤੇ ਬ੍ਰਾਈਟ ਹੈਗਾ ਐਕਚੁਅਲੀ ਇਟ ਵਿਲ ਬੀ ਗੁੱਡ ਫਾਰ ਦ ਲੈਂਡਲੋਰਡਸ ਬਟ ਹੋਪਫੁਲੀ ਇਹਦੇ ਵਿੱਚ ਗਵਰਨਮੈਂਟ ਹੋਰ ਜ਼ਿਆਦਾ ਇੰਟਰਫੇਰੈਂਸ ਨਾ ਕਰੇ ਸਾਡੇ ਰਾਈਟਸ ਦੇ ਉੱਤੇ ਜ਼ਿਆਦਾ ਇਹ ਤੋਂ ਜ਼ਿਆਦਾ ਇੰਟਰਫੇਰੈਂਸ ਨਾ ਕਰੇ ਅਤੇ ਹੋ ਸਕਦਾ ਜਿਹੜਾ ਹੁਣ ਕੋਰਟ ਕੇਸ ਜਿਹੜਾ ਹੋਏਗਾ ਇਹਦੇ ਕੁਛ ਚੰਗੇ ਰਿਜ਼ਲਟ ਆਉਣਗੇ ਅਤੇ ਹੋਪਫੁਲੀ ਮਤਲਬ ਅਗਲੇ ਇਲੈਕਸ਼ਨ ਜਿਹੜੇ ਆ ਉਹਦੇ ਵਿੱਚ ਕੋਈ ਬੈਟਰ ਰਿਜ਼ਲਟ ਹੋ ਕੇ ਕੋਈ ਮਤਲਬ ਸੈਨੇਟ ਦੇ ਵਿੱਚ ਜਾਂ ਕਾਂਗਰਸ ਦੇ ਵਿੱਚ ਮਤਲਬ ਥੋੜ੍ਹੀ ਜਿਹੀ ਗਵਰਨਮੈਂਟ ਜਿਹੜੀ ਹੈ ਵੰਡੀ ਜਾਵੇ ਆਪਸ 'ਚ ਕਿਉਂਕਿ ਜਦੋਂ ਤੱਕ ਗਵਰਨਮੈਂਟ ਇੱਕ ਪਾਸੇ ਸਾਰੀ ਹੈਗੀ ਹੈ ਬੜਾ ਮੁਸ਼ਕਿਲ ਹੋ ਜਾਂਦਾ ਤੇ ਆਈ ਥਿੰਕ ਮੇਰਾ ਖਿਆਲ ਹੈ ਡੈਡ ਲੋਕ ਜਿਹੜਾ ਹੈ ਨਾ ਉਹ ਚੰਗਾ ਰਹਿੰਦਾ ਹੈ ਕਿ ਮਤਲਬ ਜਿਹੜਾ ਕੰਮ ਮੇਰਾ ਖਿਆਲ ਹੈ ਗਵਰਨਮੈਂਟ ਕੁਛ ਵੀ ਨਾ ਕਰੇ ਤਾਂ ਚੰਗੀ ਹੈ ਜਿੰਨਾ ਵੀ ਜਦੋਂ ਵੀ ਇਹਨਾਂ ਨੂੰ ਪਾਵਰ ਮਿਲਦੀ ਹੈ ਤਾਂ ਕੋਈ ਨਾ ਕੋਈ ਗਲਤ ਕਾਨੂੰਨ ਹੀ ਬਣਾਉਂਦੇ ਆ ਆਈ ਥਿੰਕ ਬੈਂਜੀ ਤੁਸੀਂ ਯੂ ਹੈਵ ਸਪੋਕਨ ਲਾਈਕ ਲਾਟ ਆਫ ਦੀ ਬਿਜ਼ਨਸਮੈਨ ਜੋ ਸਾਡੇ ਨਾਲ ਜੁੜਦੇ ਹੈ ਉਹ ਸਿਮਿਲਰ ਤੁਹਾਡੇ ਨਾਲ ਵਿਚਾਰ ਰੱਖਦੇ ਆ ਖਾਸ ਕਰਕੇ ਜਦੋਂ ਗਵਰਨਮੈਂਟ ਦਾ ਰੋਲ ਆਉਂਦਾ ਕਿੰਨਾ ਵੱਡਾ ਕਿੰਨਾ ਛੋਟਾ ਹੋਣਾ ਚਾਹੀਦਾ ਬੈਨ ਸਿੰਘ ਬਸ਼ਲ ਜੀ ਥੈਂਕ ਯੂ ਸੋ ਮੱਚ ਫੋਰ ਯੋਰ ਟਾਈਮ ਜ਼ਰੂਰ ਅਗਰ ਇਸ ਸਟੋਰੀ ਦੇ ਵਿੱਚ ਕੋਈ ਵੱਡੀ ਅਪਡੇਟਸ ਹੁੰਦੀ ਤੁਹਾਨੂੰ ਵਾਪਸ ਲੈ ਕੇ ਆਵਾਂਗੇ ਹੈਵ ਅ ਗੁੱਡ ਰੈਸਟ ਆਫ ਯੂ ਥੈਂਕਸ ਫੋਰ ਹੈਵਿੰਗ ਮੀ ਸਤਿ ਸ਼੍ਰੀ ਅਕਾਲ ਥੈਂਕ ਯੂ ਜੀ ਵਿਊਅਰਸ ਕਿੱਥੇ ਨਾ ਜਾਓ ਹੋਰ ਜਾਣਕਾਰੀ ਇਸ ਮੁੱਦੇ 'ਤੇ ਇਸ ਟੋਪਿਕ 'ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਸੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਇਸ ਪ੍ਰੋਗਰਾਮ ਦੀ ਮੈਂ ਕਹਾਂਗੀ ਸਭ ਤੋਂ ਵੱਡੀ ਟੇਕ ਅਵੇ ਇੱਥੇ ਇਹੀ ਬਣਦੀ ਹੈ ਦੈਟ ਯੂ ਨੋ ਯੈਸ ਇਸ ਮੁਲਕ ਦੇ ਵਿੱਚ ਅਗਰ ਪੋਲੀਟੀਕਲ ਤੌਰ 'ਤੇ ਤੁਸੀਂ ਵੇਖੋ ਕਿ ਕੁਛ ਹੋ ਰਿਹਾ ਕਈਆਂ ਨੂੰ ਇਸ ਚੀਜ਼ ਤੋਂ ਬਹੁਤ ਡਰ ਹੈ ਕਿ ਸੋਸ਼ਲਿਜ਼ਮ ਵੱਲ ਜ਼ਿਆਦਾ ਮੁੜ ਰਹੀ ਹੈ ਬਟ ਹਾਲੇ ਵੀ ਇਹ ਇੱਕ ਡੈਮੋਕ੍ਰੇਸੀ ਹੈ ਹਾਲੇ ਤੱਕ ਉਹ ਮੁਕਾਮ ਨਹੀਂ ਆਇਆ ਕਿ ਇਹ ਡੈਮੋਕ੍ਰੇਸੀ ਤੋਂ ਹਟ ਕੇ ਸੋਸ਼ਲਿਜ਼ਮ ਬਣ ਗਈ ਹੈ ਬਟ ਜਿੱਥੇ ਇਕੋਨਮੀ ਦੀ ਗੱਲ ਆਉਂਦੀ ਹੈ ਇੱਥੇ ਦੇ ਸਿਟੀਜ਼ਨਸ ਇੱਥੇ ਦੇ ਰਹਿਣ ਵਾਲਿਆਂ ਦੀ ਗੱਲ ਆਉਂਦੀ ਹੈ ਇਸ ਮੁਲਕ ਦੀ ਖਾਸੀਅਤ ਇਹੀ ਹੈਗੀ ਕਿ ਇਹ ਉਹਨਾਂ ਦਾ ਸਭ ਤੋਂ ਜ਼ਿਆਦਾ ਖਿਆਲ ਰੱਖਦੀ ਹੈ ਜਿਨ੍ਹਾਂ ਦਾ ਕੋਈ ਹੋਰ ਨਹੀਂ ਰੱਖਦਾ ਯੈਸ ਜੋ ਇੱਥੇ ਦਾ ਵੈਲਫੇਅਰ ਸਿਸਟਮ ਹੈ ਜਾਂ ਫਾਈਨੈਂਸ਼ੀਅਲ ਅਸਿਸਟੈਂਸ ਦਾ ਸਿਸਟਮ ਹੈ ਉਹਦੇ ਵਿੱਚ ਅਬਿਊਜ਼ ਫਰੋਡ ਲੋਕ ਬਹੁਤ ਐਡਵਾਂਟੇਜ ਲੈਂਦੇ ਹੈ ਯੈਸ ਬਟ ਉਨ ਲੋਕਾਂ ਤੋਂ ਬਹੁਤ ਕਿੰਨੀ ਗਿਣਤੀ ਜ਼ਿਆਦਾ ਇਹੋ ਜਿਹੇ ਲੋਕ ਹਨ ਜੋ ਉਸ ਹੈਲਪ ਤੋਂ ਬਗੈਰ ਨਹੀਂ ਸਰਵਾਈਵ ਕਰ ਸਕਦੇ ਇਹ ਰੈਂਟਲ ਟੈਨੈਂਟ ਵਰਸਿਸ ਲੈਂਡਲੋਰਡ ਦਾ ਮਸਲਾ ਵੀ ਕੁਛ ਇਹੋ ਜਿਹਾ ਹੀ ਹੈ ਇੱਕ ਪਾਸੇ ਆਫਕੋਰਸ ਜਿਸ ਤਰ੍ਹਾਂ ਸਾਡੇ ਗੈਸਟ ਸਾਨੂੰ ਦੱਸ ਰਹੇ ਸੀ ਜੋ ਟੈਨੈਂਟਸ ਹਨ ਉਹਨਾਂ ਦੀ ਬਹੁਤ ਅਨਫੋਰਚੁਨੇਟ ਸਰਕਮਸਟਾਂਸ ਜ਼ਰੂਰ ਹੋ ਰਹੀ ਹੋਣੀ ਹੈ ਬਿਕੋਜ਼ ਥਿੰਕ ਅਬਾਊਟ ਇਟ ਰੈਂਟਲ ਕੌਣ ਰੈਂਟਲ ਪ੍ਰੋਪਰਟੀ ਵਿੱਚ ਰਹਿੰਦਾ ਹੈ ਜਿਨ੍ਹਾਂ ਦੇ ਕੋਲ ਫਾਈਨੈਂਸ਼ੀਅਲ ਇੰਨੀ ਸਹੂਲਤ ਨਹੀਂ ਹੈਗੀ ਕਿ ਉਹ ਆਪਦਾ ਹਾਊਸ ਜਾਂ ਆਪਦੀ ਪ੍ਰੋਪਰਟੀ ਖਰੀਦ ਸਕਣ ਸੋ ਉਹ ਰੈਂਟ ਕਰਦੇ ਹੈ ਐਂਡ ਚਾਂਸਿਸ ਆਰ ਅਗਰ ਉਹਨਾਂ ਦੇ ਕੋਲ ਉਹ ਫਾਈਨੈਂਸ਼ੀਅਲ ਸਹੂਲਤ ਨਹੀਂ ਹੈਗੀ ਕੋਵਿਡ ਤੋਂ ਬਾਅਦ ਹੋਰ ਵੀ ਉਹਨਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਮਾੜੀ ਹੋਈ ਹੋਣੀ ਹੈ ਸੋ ਯੈਸ ਦੇ ਨੀਡ ਦ ਹੈਲਪ ਦੂਜੇ ਪਾਸੇ ਜੋ ਲੈਂਡਲੋਰਡਸ ਹਨ ਜਿਸ ਤਰ੍ਹਾਂ ਬਸ਼ਲ ਜੀ ਨੇ ਸਾਨੂੰ ਦੱਸਿਆ ਆਲਮੋਸਟ ਅੱਧੇ ਲੈਂਡਲੋਰਡਸ ਪੂਰੇ ਕੰਟਰੀ ਦੇ ਵਿੱਚ ਛੋਟੇ ਲੈਵਲ 'ਤੇ ਓਪਰੇਟ ਕਰ ਰਹੇ ਹਨ ਉਹਨਾਂ ਨੂੰ ਵੀ ਇਸ ਕ੍ਰਾਈਸਿਸ ਦੀ ਉਨੀ ਹੀ ਨੈਗੇਟਿਵ ਕੌਨਸੀਕੁਐਂਸਿਸ ਫੇਸ ਕਰਨੀ ਪੈ ਰਹੀ ਹੈ ਝੇਲਣੀ ਪੈ ਰਹੀ ਹੈ ਐਜ਼ ਦ ਟੈਨੈਂਟਸ ਸੋ ਇੱਥੇ ਵਟ ਕੈਨ ਵੀ ਡੂ ਰਾਈਟ ਅਗਰ ਤੁਸੀਂ ਲੈਂਡਲੋਰਡ ਹੋ ਜਾਂ ਤੁਸੀਂ ਟੈਨੈਂਟ ਹੋ ਸਭ ਤੋਂ ਪਹਿਲੇ ਤਾਂ ਜੋ ਕੰਟਰੀ ਦੀ ਫੈਡਰਲ ਗਵਰਨਮੈਂਟ ਨੇ ਖਾਸ ਕਰਕੇ ਇਸ ਮੁੱਦੇ ਲਈ ਤੁਹਾਡੇ ਲਈ ਫਾਈਨੈਂਸਿਸ ਵੱਖਰੇ ਤੌਰ 'ਤੇ ਐਲੋਕੇਟ ਕੀਤੇ ਉਹਨਾਂ ਦੀ ਐਡਵਾਂਟੇਜ ਲਵੋ ਦੈਟਸ ਦ ਈਜ਼ੀਐਸਟ ਥਿੰਗ ਯੂ ਕੈਨ ਡੂ ਅਗਰ ਤੁਹਾਡੇ ਅਗਰ ਤੁਸੀਂ ਲੈਂਡਲੋਰਡ ਪੱਖੋਂ ਪ੍ਰੋਗਰਾਮ ਨੂੰ ਵੇਖ ਰਹੇ ਹੋ ਜ਼ਰੂਰ ਆਪਦੇ ਟੈਨੈਂਟਸ ਨੂੰ ਯੂ ਨੋ ਕਹੋ ਕਿ ਤੁਸੀਂ ਇਹ ਐਪਲੀਕੇਸ਼ਨ ਨੂੰ ਫਿਲ ਆਊਟ ਕਰੋ ਦੂਜੇ ਪਾਸੇ ਅਗਰ ਤੁਸੀਂ ਰੈਂਟਰ ਹੋ ਵਟ ਆਰ ਯੂ ਵੇਟਿੰਗ ਫੋਰ ਤੁਹਾਨੂੰ ਯੂ ਨੋ ਜਿਸ ਤਰ੍ਹਾਂ ਬਸ਼ਲ ਜੀ ਵੀ ਦੱਸ ਰਹੇ ਸੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਰੈਂਟਲ ਤੁਸੀਂ ਕਹਿ ਲਓ ਬੈਕ ਪੇਮੈਂਟ ਰੈਂਟਲ ਡੈਟ ਕਰਕੇ ਜੋ ਕਰਜ਼ਾ ਇਸ ਰੈਂਟ ਕਰਕੇ ਤੁਹਾਡੇ ਸਿਰ 'ਤੇ ਚੜਿਆ ਹੋਇਆ ਉਹਨੂੰ ਤੁਸੀਂ ਫੈਡਰਲ ਫੰਡਿੰਗ ਦੇ ਨਾਲ ਉਤਾਰ ਸਕਦੇ ਹੋ ਸੋ ਕਿਉਂ ਨਹੀਂ ਉਹਦੀ ਐਡਵਾਂਟੇਜ ਲਿੱਤੀ ਜਾਏ ਅਗਰ ਇਸ ਪ੍ਰੋਸੈਸ ਦੇ ਵਿੱਚ ਤੁਹਾਨੂੰ ਕਿਸੇ ਵੀ ਸਹੂਲੀਅਤ ਦੀ ਜ਼ਰੂਰਤ ਹੈਗੀ
यू नो बिकॉज हर एक स्टेट हर एक सिटी काउंटी दे वक्रे रूल्स होंगे है इस चीज़ नू इस फंडिंग दी डिस्ट्रीब्यूशन नू लैके तुसी साडे नाल जुड़ सकते हो जरूर तुहानू किसी ना किसी एक्सपर्ट तुहाडे लोकल एरिया दे विच एक्सपर्ट्स दे नाल कनैक्ट करावांगे बट द इंपोर्टेंट थिंग इज यू नो अंग्रेजी दी भी कहावत हैगी God helps those who help themselves. इत्थे कोई एक्सक्यूज नहीं है कि ना तुसी रेंट दवो या अगर तुसी लैंडलॉर्ड हो तुहानू रेंट नहीं मिल रहा तुसी हाथ ते हाथ बह के वेट करते रहो जी साडा की बनूगा. देयर इज मनी, देयर इज $43 billion जो वेट कर रहा है तुहाडी हैल्प करन लई. सो हुण तुसी आप दी हैल्प करो थोड़ी जी. अगर साडी कोई हैल्प इहदे च तुहानूं लोड़ हैगी जरूर तुसी सानूं कॉन्टैक्ट कर सकदे हो. साडे लई साडे गैस्ट लई कोई होर क्वेश्चनस कॉमेंट्स कंसर्न सानूं लिख सकदे हो info@justbroadcasting.com ashmita@justbroadcasting.com. हुण मिलदे हो इजाजत. सत श्री अकाल.